बिस्मिल्लाह रहमान रहीम, अस्सलाम वालेकुम रहमतुल्लाहि व बरकातहू। की हाल चाल है दोस्तों, मैं तुहाडा वीर मिस्त्री एहसान तुहानू अपने ब्लॉग च कहना खुशामदीद। अल्लाह पाक दे फजल करम शुक्र ओहदी रहमत दे नाल अपना ब्लॉग शुरू करिए। माशाल्लाह तबारक अल्लाह, जनाब आए हैं जी फौजी कासम अली साहब दे मकान ते। इत्थे इरफान भाई लगे ने काम ते, कश्मीर कलोनी काम जिदा दा मौका इत्थे आण के लग्या है। अपना दो दिहाड़ियां उत्थे लाइया अपनी दुकान चो भी तुहानू दिखाना, ते इत्थे कश्मीर कलोनी काम मुका के ना इरफान भाई फिर दो दिहाड़ियां दुकान च लाइया सी, ते उह दुकान तो बाद फिर जिहड़ा ना इत्थे फौजी कासम दा कल काम शुरू कीता, ते अज जुम्मे वाले दिन लैंटर भरन डे ने। हैं तो मैं क्या गेड़ा मार के चोरी को सिलेंडर भर दें तो कि हूँ चलिए छत के उत्ते भी तुम दिखा के नहीं है। सीढ़ी जी जानती है अपनी उत्ते उतली पहली मंजिल का तो आ लेंटर भरया, उतली मंजिल का लेंटर भरन है सीमेंट चोन डे थले उत तक वह भी सीमेंट आ उत्ते सीढ़ी पता नहीं है कि नहीं। अस्सलाम वालेकुम मौलवी साहब, की हाल चाल है, ठीक हो? ओ किथे सीढ़ी सुड़ी किते जनाब फौज साहब है? आज सीढ़ी सानू मिली है, ऐसे सीढ़ी सुने आप चढ़ जाना। माशाल्लाह तबारक रहमान, अहलन वसहलन मरहबा। अस्सलाम वालेकुम। वालेकुम सलाम, की हाल है जी, ठीक हो? यार जुम्मे वाले दिन तो पता ही बंदे ने फिर वेले सोना ही होंगे और की करना। चलो यार अगे अगे पूरा हफ्ता काम किया बंदे ने, एक जुम्मे की आस होंगी कि चलो जुम्मे वाले दिन बंदा वेला फिर सौ सौ ले नींद पूरी कर ले। होर फौजी साहब ठीक हो? वधिया अजी अली पैप ना वट दी कई मार के जिड्डा तू छोला है माशाल्लाह जी, आ सारा लेंटर भरया गया अलहम्दुलिल्लाह। इत्थों तक मुंडिया ने मौलवी साहब अज जुम्मे वाले दिन भी चल सो चल है। ओ तुम देखते पे ना वो दुकान, वो साड़ी दुकान उत्थे चनाइया भी एक वीडियो मैं तुम्हें दिखाई है, वो प्लस्तर कर दे रहे हैं कश्मीर कलोनी मुका के। फिर कल जुम्मे रात तो अज जुम्मे वाले दिन, अब दूसरा दिन फौजी साहब के काम से इरफान भाई। मैं घरों निकलिया ही घर के सौदे सुधे लाने वास्ते, तो मैं चलो गेड़ा मार लीए बाहर मौलवी साहब देख लीए कि कितने भरन दे लेंटर तो की कर दे। हाँ सारा इन्हों रहा शाम पै जानी साढ़े ग्यारह का टाइम है, तीन चार बजे तो पहला भी नहीं वेले होंगे। सही है सोना लेंटर भरी गए जी अपने थले लिफ्ट आ रहे हैं मनाजर उत्तों की है, अगर थलों की मारिया छत पर कैमरा हूँ थलों यानी कि उत्तों छत तो कैमरा मार दिया थले वास्ते। आ जाइए अपना लोड माशाल्लाह तबारक रहमान, लेंटर वाले किसी बंदे का रोजा तो नहीं होना आहो काम ही एवं की बंदा करे है। सही है चलो अल्लाह पाक माफ करे। मौलवी साहब लागे अपनी आप दुकान के दुकान का तो पता ही ना चुनाइया भी की आ लेंटर खोलिया ही रजमान भाई ने कच्चा डिग पिया मैं वीडियो दसिया ही एक है और अगला लेंटर से लाया आ दोबारा दूरों प्लस्तर कीतिया ने सारिया है तो इस वजह तो जरा ना मतलब इतने दो दिन लगे हैं अबू रजमान भाई इरफान भाई गूंगा मिस्त्री तो फिर इधरों दुकान मुकम्मल हो गई फिर उ लागे अपना फौजी साहब के काम से उत्थे अज लेंटर भरन डे है। मैं तुम दस्या भी दुकान का काम भी तुम दिखाने दिता हूँ मैं तुम दिखा मैं हूँ चला घर का राशन लैन वास्ते अड्डे ते फिर चलिए आ जाओ।
ਅੱਡੇ ਤੋਂ ਪਹਿਲਾਂ ਜਾ ਕੇ ਨਾ ਸਭ ਤੋਂ ਲਿਆਂਦੇ ਜੀ ਇਹ ਬੱਚਿਆਂ ਵਾਸਤੇ ਪੈਂਪਰ ਇਹ ਮਸਾਲਾ ਲਿਆਂਦਾ 100 ਰੁਪਈਏ ਦਾ ਮਸਾਲਾ ਚੈੱਕ ਕਰ ਹਾਂ ਸਹੀ ਹੈ ਇਹ ਜਨਾਬ ਆਲੂ ਤੋਂ ਸਬਜ਼ੀ ਅਤੇ ਜਨਾਬ ਇਹ ਬੱਚਿਆਂ ਵਾਸਤੇ ਪਾਪੜੀਆਂ ਆਹ ਪਾਪੜ ਹੈ ਜਿਹੜੀ ਦੂਸਰੀ ਚੀਜ਼ਾਂ ਸਨ ਨਾ ਘਿਓ ਚੀਨੀ ਸਾਬਣ ਬੱਤੀ ਵਗੈਰਾ ਜੋ ਇੱਦਾਂ ਚੀਜ਼ਾਂ ਦੁਕਾਨ ਬੰਦ ਸੀ ਫਿਰ ਵਾਪਸ ਘਰ ਆ ਗਿਆ ਹੁਣ ਜਾਵਾਂਗੇ ਜੁੰਮੇ ਤੋਂ ਬਾਅਦ ਪਿਛਲੇ ਟਾਈਮ 4 ਵਜੇ ਨਹਾਉਂਦੇ ਹਾਂ ਧੋਂਦੇ ਹਾਂ ਜੁੰਮਾ ਪੜ੍ਹਨ ਦੀ ਤਿਆਰੀ ਕਰਦੇ ਹਾਂ ਫਿਰ ਜੁੰਮਾ ਆ ਪੜਾਂਗੇ ਇਨਸ਼ਾਅੱਲਾ ਜੀ ਅਲਹਮਦੁਲਿਲਾ ਦੋਸਤੋ ਨਹਾ ਧੋ ਕੇ ਗੁਸਲ ਕਰਕੇ ਅਲਹਮਦੁਲਿਲਾ ਰੈਡੀ ਹੋ ਕੇ ਜਾਂਦੇ ਪਏ ਹਾਂ ਮੈਂ ਤਾਂ ਬਾਈ ਜ਼ਮਾਨ ਮਸਜਿਦ 'ਚ ਜੁੰਮਾ ਪੜਨ ਵਾਸਤੇ ਇਰਫਾਨ ਭਾਈ ਸਿਲੰਡਰ ਭਰਨ ਡਿਆ ਰਹਿਮਾਨ ਭਾਈ ਸਾਊਦੀ ਅਰਬ ਅਤੇ ਦੂਜੇ ਛੋਟੇ ਦੋ ਜਿਹੜੇ ਨੇ ਉੱਥੇ ਘਰੇ ਹੀ ਨੇ ਹਜੇ ਉਹ ਵੀ ਆ ਜਾਂਦੇ ਨੇ ਉਹਨਾਂ 'ਚ ਘਰ ਅਸੀਂ ਵੀ ਜਾ ਰਹੇ ਹਾਂ ਸਾਡੇ ਟਾਊਨ 'ਚ ਜੁੰਮਾ ਹੋ ਰਿਹਾ ਲੇਕਿਨ ਅਸੀਂ ਪੜ੍ਹਨਾ ਇੱਧਰ ਚੌਧਰੀ ਟਾਊਨ 'ਚ ਮਾਈ ਮਲੰਗਣੀ ਵਾਲੀ ਮਸਜਿਦ 'ਚ ਸੁਨੀਆ ਦੀ 'ਚ ਬਿਸਮਿਲ੍ਲਾ ਰਹਿਮਾਨ ਰਹੀਮ ਅਲਹਮਦ ਅੱਲਾ ਰਹਿਮਤ ਇੱਥੇ ਲਾਈਏ ਜੀ ਆਪਣੀ ਜੁੱਤੀ ਜੁੰਮਾ ਹਜੇ ਸ਼ੁਰੂ ਨਹੀਂ ਹੋਇਆ ਅਸੀਂ ਅੱਜ ਪਹਿਲਾਂ ਹੀ ਆ ਗਏ ਹੈ ਅਲਹਮਦੁਲਿਲਾ ਮਾਸ਼ਾ ਅੱਲਾ ਦੁਬਾਰਾ ਕਰ ਰਹਿਮਾਨ ਦੇਖੋ ਅਜੇ ਤਾਂ ਕੋਈ ਆਵਾਮ ਨਹੀਂ ਆਈ ਚਲੋ ਆ ਜਾਂਦੀ ਅਸੀਂ ਆ ਗਏ ਹਾਂ ਹੁਣ ਤਾਂ ਅਸਲਾਮ ਅਲੈਕੁਮ ਜੁਮਾ ਮੁਬਾਰਕ ਕੀ ਹਾਲ ਹੈ ਜੀ ਤੂੰ ਕਰਨ ਡਿਆ ਹੈਂ ਆਹ ਕੀ ਕਰਨ ਡਿਆ ਗੱਡੀ ਧੋਣ ਡਿਆ ਹੈਂ ਆਹ ਕੱਪੜੇ ਗਿੱਲੇ ਕੀਤੇ ਚੱਲ ਆ ਲੰਮੇ ਪਈਏ ਸੋਈਏ ਹੁਣ ਘੰਟਾ ਦੋ ਸੋਈਆਂ ਤਾਂ ਫਿਰ ਬਾਅਦ ਚਫਤਾਰੀ ਵਾਸਤੇ ਸਮਾਨ ਲਿਆਵਾਂਗੇ ਕਰਿਆਨੇ ਦੀ ਦੁਕਾਨ ਵੀ ਖੁੱਲ੍ਹੀ ਹੋਏਗੀ ਫਿਰ ਉਹ ਵੀ ਰਾਸ਼ਨ ਰੂਸ਼ਨ ਲਿਆਵਾਂਗੇ ਵੈਲਕਮ ਬੈਕ ਜਨਾਬ ਝੱਟ ਆਰਾਮ ਕੀਤਾ ਤੇ ਆ ਗਏ ਨੇ ਆਪਣੇ ਮੌਲਵੀ ਸਾਹਿਬ ਲੈਂਟਰ ਭਰ ਕੇ ਫੌਜੀ ਸਾਹਿਬ ਹੋਰਾਂ ਦਾ ਉਹ ਬਸ ਕਰ ਬਸ ਕਰ ਕਿਉਂ ਨਿਆਣੀ ਦਾ ਵਿਚਾਰੀ ਦਾ ਮਿੱਧਰ ਕੱਢਣਾ ਵੀ ਚਾਹੀਦਾ ਪਾਣੀ ਕਿੱਥੇ ਪਾਣੀ ਵਾਲੀ ਬੋਤਲ ਨਹੀਂ ਪਾਣੀ ਵਾਲੀ ਬੋਤਲ ਪਾਣੀ ਪੀਣਾ ਪਾਣੀ ਨਹੀਂ ਰੋਜੇ ਇਹਨਾਂ ਨੂੰ ਪਤਾ ਹੈ ਲੈ ਹਾਂ ਹੁਣ ਤੂੰ ਕੀ ਕਹਿਣਾ ਕਿੱਧਰ ਜਾਣਾ ਚੱਲ ਫਿਰ ਚੱਲੀ ਸੁਭਾਨ ਅੱਲਾ ਚਲੋ ਫਿਰ ਕੱਢ ਮੋਟਰਸਾਈਕਲ ਮੇਰੇ ਵਾਲਾ ਕੱਢ ਲੈ ਥੱਲੇ ਉੱਤਰ ਗਿਆ ਹੁਣ ਮੈਨੂੰ ਆਵਾਜ਼ ਮਾਰ ਕੇ ਤੇ ਹੁਣ ਆਪ ਤਾਂ ਚੜ੍ਹ ਕੇ ਕਬੂਤਰ ਵੱਜ ਗਿਆ ਆਹ ਕਬੂਤਰ ਅਡਾ ਕੇ ਬੈਠਾ ਲਓ ਜੀ ਜਨਾਬ ਮੌਲਵੀ ਸਾਹਿਬ ਨੇ ਕੱਢ ਲਿਆ ਮੋਟਰਸਾਈਕਲ ਉਹ ਬੰਦੇ ਇਹ ਤਾਂ ਖਾਲੀ ਏ ਮੈਂ ਤਾਂ ਕਿਹਾ ਭਰਿਆ ਹੋਣਾ ਤੇ ਦੇ ਕੇ ਪੈਸੇ ਲਿਆਉਣੇ ਨੇ ਰਮਜ਼ਾਨ ਲੰਘਾਉਣ ਵਾਸਤੇ ਮਾਸ਼ਾ ਅੱਲਾ ਡਕੋਰ ਦਾ ਕੰਮ ਹੋ ਗਿਆ ਸਾਊਦੀ ਆਈ ਡਕੋਰ ਕਹਿੰਦੇ ਇੱਧਰ ਡਿਜ਼ਾਇਨ ਕਹਿੰਦੇ ਬਸ ਇਲੈਕਟ੍ਰੀਕਲ ਸਟੋਰ ਹੈ ਗੈਂਡ ਸੈਂਟਰ ਦੇ ਕੋਲ ਆ ਗਏ ਆਪਣਾ ਸਿਲੰਡਰ ਮੌਲਵੀ ਸਾਹਿਬ ਵਾਲਾ ਲੈ ਕੇ ਅਤੇ ਇਹ 'ਚ ਗੈਸ ਭਰਾ ਲਈਏ ਮੀਆਂ ਸਾਹਿਬ ਜ਼ੋਰ ਨਹੀਂ ਲੱਗਦਾ ਕਿ ਤੁਹਾਡਾ ਕਿੱਥੋਂ ਫਰਕ ਜ਼ੋਰ ਲੱਗਣਾ ਸਿਲੰਡਰ ਚੁੱਕਣ ਮੀਆਂ ਨੇ ਆਪਣੇ ਕੋਲ ਰੱਖੀਆਂ ਪਲੇਟਾਂ ਅੱਲਾ ਦਿਆ ਬੰਦਿਆ ਤੂੰ ਦੱਸ ਕਿਹੜੀਆਂ ਪਲੇਟਾਂ ਤੈਨੂੰ ਚਾਹੀਦੀਆਂ ਆਹ ਜੀ ਪੈਸਿਆਂ ਦਾ ਖਾਜ ਭਰਨਾ ਸ਼ੁਰੂ ਹੋ ਗਿਆ ਹੈ 13 ਕਿਲੋ ਦਾ ਵੱਡਾ ਸਿਲੰਡਰ ਮੌਲਵੀ ਦਾ ਵੇਖੋ ਹੁਣ ਕਿੰਨੀ ਗੈਸ ਭਰਾਉਂਦਾ ਤੇ ਕਿੰਨੇ ਦੀ ਭਰੀ ਜਾਂਦੀ ਜਨਾਬ ਆਏ ਆ ਜੀ ਇੱਥੇ ਰਾਸ਼ਨ ਇਹ ਲੈ ਲਿਆ ਤੇ ਹੁਣ ਚਲੀਏ ਆ ਇੱਕ ਦੋ ਚੀਜ਼ਾਂ ਮੌਲਵੀ ਸਾਹਿਬ ਦੀਆਂ ਰਹਿ ਗਈਆਂ ਬੇਸਣ ਤੇ ਸੂਜੀ ਬੇਸਣ ਤੇ ਮੈਦਾ ਲਓ ਜੀ ਘੁੰਮ ਘੁੰਮ ਆ ਗਏ ਜਨਾਬ ਹੁਣ ਘਰ ਨੂੰ ਅਲਹਮਦੁਲਿਲਾ ਇਫਤਾਰੀ ਨੂੰ ਟਾਈਮ ਵੀ ਲੱਗਿਆ 5:20 ਹੋ ਗਿਆ ਮੌਲਵੀ ਛੇਤੀ ਦੀ ਨਮਾਜ਼ ਵੀ ਪੜ੍ਹੀ ਹੈ ਅੱਡੇ ਤੋਂ ਆਏ ਸਾਂ ਖਾਣ ਕੇ ਨਮਾਜ਼ ਅਸਰ ਦਾ ਟਾਈਮ ਹੋਇਆ ਪਿਆ ਸੀ ਜਲਦੀ ਜਲਦੀ ਨਮਾਜ਼ ਅਸਰ ਦੀ ਪੜ੍ਹੀ ਅਤੇ ਹੁਣ ਲੈ ਕੇ ਆਉਣ ਡਿਆ ਜੀ ਦੁੱਧ ਬਾਈ ਜੀ ਦੇ ਡੇਰਿਓ ਹੈਂ ਗੁਲਾਬ ਦੇ ਫੁੱਲ ਵਾਲਾ ਦੁੱਧ 5:06:06 ਹੋ ਗਏ ਨੇ ਅਤੇ ਜਨਾਬ ਇਫਤਾਰੀ ਦਾ ਟਾਈਮ ਲੱਗਿਆ ਚੱਲ ਕੇ ਘਰ ਇਫਤਾਰੀ ਦਾ ਦਸਤਰਖਾਨ ਵਿਛਾਈਏ ਅਤੇ ਫਿਰ ਦੇਖੀਏ ਜੀ ਅੱਜ ਇਫਤਾਰੀ ਦੇ ਵਿੱਚ ਕੀ ਹੈ ਸਾਡੇ ਕੋਲ ਇਫਤਾਰੀ ਕਰਨ ਵਾਸਤੇ ਠੀਕ ਹੈ ਮਾਸ਼ਾਅੱਲਾ ਤਬਾਰਕ ਅੱਲਾ ਦੋਸਤੋ ਆ ਗਿਆ ਜੀ ਆਪਣਾ ਇਫਤਾਰੀ ਦਾ ਇੰਤਜ਼ਾਮਾਤ ਹੋਇਆ ਪਿਆ ਮਾਸ਼ਾਅੱਲਾ ਤਬਾਰਕ ਅੱਲਾ ਇਹ ਜੀ ਸਾਡੇ ਕੋਲ ਚੀਪਾ ਸੇ ਰਾਇਤਾ ਹੈ ਸੇਬ ਖਜੂਰਾਂ ਮਾਲਟੇ ਜਾਂ ਮਿਸ਼ਰੀ ਵਾਲਾ ਪਾਣੀ ਅਤੇ ਇਹਦੇ ਵਿੱਚ ਇਹ ਵੀ ਜਾਂ ਮਿਸ਼ਰੀ ਵਾਲਾ ਪਾਣੀ ਠੀਕ ਹੋ ਗਿਆ ਅਤੇ 2 ਮਿੰਟ ਰਹਿ ਗਏ ਸਾਡੇ ਕੋਲ ਇਫਤਾਰੀ 'ਚ ਸਾਡੇ ਜਿਹੜੇ ਕਰੀਬੀ ਟਾਊਨ ਵਾਲੀ ਮਸਜਿਦ ਹੈ ਨਾ ਉਹ 'ਚ ਹੋਣ ਲੱਗ ਪਿਆ ਲਦੀਸਾਂ ਦੀ ਅਜ਼ਾਨ
ਤੇ ਲੇਕਿਨ ਅਸੀਂ ਦੂਸਰੀ ਮਸਜਿਦ ਦੇ ਹਿਸਾਬ ਨਾਲ ਰੱਖੀਦਾ ਤੇ ਦੂਸਰੀ ਮਸਜਿਦ ਦੇ ਹਿਸਾਬ ਨਾਲ ਹੀ ਖੋਲਣਾ ਐਸ਼ਾ ਖੋਲਣ ਲੱਗ ਪਈ ਜੀ। ਬਿਸਮਿਲ੍ਲਾ ਰਹਿਮਾਨ ਰਹੀਮ ਦੋਸਤੋ ਮਸਜਿਦ ਚ ਐਲਾਨ ਹੋ ਗਿਆ ਇਫਤਾਰੀ ਦਾ ਟਾਈਮ ਹੋ ਗਿਆ ਬਿਸਮਿਲ੍ਲਾ ਰਹਿਮਾਨ ਰਹੀਮ ਪਾਣੀ ਕੰਟਰੋਲ ਨਾਲ ਪੀਣਾ ਪਾਣੀ ਦਾ ਡੱਬਾ ਜਾਂ ਗਲਾਸ ਮੂੰਹ ਨੂੰ ਲੱਗ ਜਾਏ ਲੱਥਦਾ ਨਹੀਂ ਛੇਤੀ। ਜਨਾਬ ਚਟਨੀ ਦੇ ਵਿੱਚ ਜਿਹੜੀ ਚਿਪਸ ਜੀ ਇਹ ਭੇਲੀ ਹੈ ਮਾਸ਼ਾਅੱਲਾ ਕੈਸਾ ਟੇਸਟ ਆਤਾ ਹੈ ਅਬ ਇਸਕਾ ਯੇ ਵੀ ਦੇਖ ਲੇਤੇ ਹੈ। ਅਲਹਮਦੁਲਿਲਾ ਦੋਸਤੋ ਇਫਤਾਰੀ ਕਰਕੇ ਮਗਰਬ ਦੀ ਨਮਾਜ਼ ਪੜ੍ਹੀ ਹੈ ਅਤੇ ਹੁਣ ਜਨਾਬ ਇਸ਼ਾ ਦੀ ਅਜ਼ਾਨ ਹੋ ਗਈ ਜਾਂਦੇ ਪਏ ਹਾਂ ਇਸ਼ਾ ਦੀ ਨਮਾਜ਼ ਪੜ੍ਹਨ ਵਾਸਤੇ ਨਾਲੇ ਨਮਾਜ਼ ਪੜ੍ਹ ਕੇ ਆਉਂਦੇ ਹਾਂ ਅਤੇ ਨਾਲ ਤਰਾਵੀਆਂ ਪੜ੍ਹਦੇ ਹਾਂ ਅਤੇ ਮੈਂ ਜਾ ਰਿਹਾ ਇਕੱਲਾ ਹੀ ਇਰਫਾਨ ਭਾਈ ਨੂੰ ਪੁੱਛਿਆ ਕਹਿੰਦੇ ਚਲਾ ਗਿਆ ਬਕਾਇਆ ਛੋਟੇ ਭਾਈ ਵੀ ਚਲੇ ਗਏ ਨੇ ਅੱਬੂ ਵੀ ਚਲਾ ਗਿਆ। ਜੀ ਅਲਹਮਦੁਲਿਲਾ ਨਮਾਜ਼ ਤਰਾਵੀਆਂ ਪੜ੍ਹ ਕੇ ਦੋਸਤੋ ਘਰ ਆ ਗਿਆ ਅਤੇ ਹੁਣ ਲੱਗੇ ਹਾਂ ਸੌਣ ਪੂਰੇ 9 ਦਾ ਟਾਈਮ ਹੋ ਗਿਆ ਮੈਂ 8 ਤਰਾਵੀਆਂ ਪੜ੍ਹ ਕੇ ਆ ਗਿਆ ਹਾਂ ਅਤੇ ਇਹ ਸੀ ਦੋਸਤੋ ਮੇਰਾ ਅੱਜ ਮੇਰਾ ਦਿਨ ਦਾ ਵਲੌਗ ਕਿਸ ਤਰ੍ਹਾਂ ਲੱਗਾ ਅੱਛਾ ਲੱਗੇ ਤਾਂ ਲਾਈਕ ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਪੂਰੀ ਮੁਹੱਬਤ ਦਿਖਾ ਦਿਓ ਜ਼ਿੰਦਗੀ ਤੰਦਰੁਸਤੀ ਰਹੀ ਤੁਹਾਡਾ ਮੁਲਾਕਾਤ ਕਰਾਂਗੇ ਫਿਰ ਅਗਲੇ ਵਲੌਗ 'ਚ ਅਗਲੇ ਵਲੌਗ ਤੱਕ ਮੈਨੂੰ ਦੁਆਵਾਂ 'ਚ ਯਾਦ ਰੱਖਿਓ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਅੱਲਾ ਹਾਫਿਜ਼ ਬਾਏ। ਮੈਦੇ ਦੀ ਗਰਮੀ ਦੀ ਵਜ੍ਹਾ ਤੋਂ ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ ਤਾਂ ਇੱਕ ਹੋਰ ਚੀਜ਼ ਬਣਾਈਏ ਇਹ ਚੈੱਕ ਕਰੋ ਤੁਸੀਂ ਵੀ ਹੈਂ ਮੈਂ ਕਿਹਾ ਕੋਈ ਵਲੌਗ ਦਾ ਤਾਂ ਮੈਂ ਐਂਡ ਕਰਤਾ ਸੀ ਚਲੋ ਆਹ ਛੋਟੀ ਜਿਹੀ ਚੀਜ਼ ਦਿਖਾ ਦਈਏ ਹੈਂ ਮਾਸ਼ਾਅੱਲਾ ਦੋਸਤੋ ਇਹ ਬਣਾਈਆਂ ਜੀ ਸੇਵੀਆਂ ਬਰੀਕ ਸੇਵੀਆਂ ਨਾ ਦੁੱਧ 'ਚ ਪਵਾ ਕੇ ਅਤੇ ਇੱਕ ਥੋੜ੍ਹਾ ਜਿਹਾ ਗਲੇ ਨੂੰ ਵੀ ਮਸਲਾ ਮੈਂ ਕਿਹਾ ਨਾਲੇ ਨਾ ਗਰਮ ਗਰਮ ਇਹ ਟਕੋਰ ਹੋ ਜਾਏਗੀ ਵੇਖੋ ਹੁਣ ਬਹੁਤੀਆਂ ਠੰਡੀਆਂ ਤਾਂ ਨਹੀਂ ਹੋ ਗਈਆਂ ਕਿਤੇ। ਬਿਸਮਿਲ੍ਲਾ ਰਹਿਮਾਨ ਰਹੀਮ ਨਹੀਂ ਸਹੀ ਨੇ ਕੋਸੀਆਂ ਕੋਸੀਆਂ ਗਲੇ ਨੂੰ ਟਕੋਰ ਹੋਏਗੀ ਮਾਸ਼ਾਅੱਲਾ ਬਾਅਦ